ਸਤਿ ਸ਼੍ਰੀ ਅਕਾਲ ਜੀ, ਵੈਲਕਮ ਬੈਕ ਟੂ ਯੋਰ ਫੇਵਰਿਟ YouTube ਚੈਨਲ ਅਰਨ ਮਨੀ ਜੋਬ। ਸੋ ਫਰੈਂਡ, PSSB ਬੋਰਡ ਦੇ ਵੱਲੋਂ ਵੈਕੈਂਸੀਜ਼ ਆਊਟ ਹੋਈਆਂ ਨੇ, ਜਿਹਦੇ ਵਿੱਚ ਕਿ ਕਲਰਕ ਦੀਆਂ 567 ਵੈਕੈਂਸੀਜ਼ ਨੇ ਅਤੇ ਕਲਰਕ IT ਦੀਆਂ 4 ਵੈਕੈਂਸੀਜ਼ ਨੇ। ਸੋ ਇਹ ਵੈਕੈਂਸੀਜ਼ ਜਿਹੜੀਆਂ ਨੇ PSSB ਬੋਰਡ ਵੱਲੋਂ ਜਾਰੀ ਹੋਈਆਂ ਨੇ। ਇਹਦੇ ਵਿੱਚ ਤੁਹਾਡਾ ਟਾਈਪਿੰਗ ਟੈਸਟ ਹੋਣਾ ਵਾ, ਜਿਹਦੀ ਪ੍ਰੋਪਰ ਫਾਰਮੈਟ ਕਿੱਦਾਂ ਤੁਸੀਂ ਪ੍ਰੈਕਟਿਸ ਕਰ ਸਕਦੇ ਹੋ, ਉਹਦੇ ਵਿੱਚ ਕੀ ਗਲਤੀਆਂ ਨੇ, ਕਿਸ ਤਰੀਕੇ ਦਾ ਟਾਈਪਿੰਗ ਟੈਸਟ ਹੋਊਗਾ, ਕਿਸ ਤਰੀਕੇ ਦੇ ਨਾਲ ਲਿਆ ਜਾਏਗਾ, ਟਾਈਮ ਲਿਮਿਟ, ਹਰ ਇੱਕ ਚੀਜ਼ ਦੀ ਜਿਹੜੀ ਵੀਡੀਓ ਆ ਉਹ ਇਸੇ ਵੀਡੀਓ ਇਸੇ ਚੈਨਲ ਦੇ ਉੱਪਰ ਤੁਹਾਨੂੰ ਅਪਲੋਡਡ ਮਿਲੇਗੀ। ਔਰ ਪ੍ਰੈਕਟਿਸ ਕਰਨ ਲਈ ਫਰੈਂਡ ਤੁਹਾਨੂੰ YouTube ਦੇ ਉੱਪਰ ਬਹੁਤ ਸਾਰੇ ਜਿਹੜੀਆਂ ਨੇ ਪ੍ਰੈਕਟਿਸ ਸਕਿੱਲਸ ਮਿਲ ਜਾਣਗੀਆਂ। ਬਟ ਬੈਸਟ ਪ੍ਰੈਕਟਿਸ ਕਰਨ ਦੇ ਵਾਸਤੇ ਤੁਹਾਡੇ ਨਾਲ ਅਸੀਂ ਇੱਕ ਸੋਫਟਵੇਅਰ ਜਿਹੜਾ ਹੈ ਉਹ ਸ਼ੇਅਰ ਕਰ ਰਹੇ ਹਾਂ। ਅੱਖਰ ਟੀਕੇ ਸੋਫਟਵੇਅਰ ਦਾ ਨਾਮ ਹੈ, ਜਿਹਦਾ ਕਿ ਲਿੰਕ ਇਸੇ ਵੀਡੀਓ ਦੇ ਨੀਚੇ ਡਿਸਕ੍ਰਿਪਸ਼ਨ ਬਾਕਸ ਦਿੱਤਾ ਹੈ। ਉਹ ਲਿੰਕ ਨੂੰ, ਉਹ ਜਿਹੜਾ ਸੋਫਟਵੇਅਰ ਨੂੰ ਕਿੱਦਾਂ ਯੂਜ਼ ਕਰਨਾ ਹੈ ਔਰ ਉਸ ਦੇ ਵਿੱਚ ਤੁਸੀਂ ਕਿੱਦਾਂ ਕੀ ਚੀਜ਼ ਸਿੱਖ ਸਕਦੇ ਹੋ, ਉਸ ਦੇ ਰਿਲੇਟਡ ਵੀ ਇੱਕ ਵੀਡੀਓ ਜਿਹੜੀ ਆ ਉਹ ਅਪਲੋਡਡ ਹੈ ਇਸ ਚੈਨਲ ਦੇ ਉੱਪਰ। ਅਗਰ ਤੁਹਾਨੂੰ ਕੁਝ ਨਹੀਂ ਪਤਾ ਲੱਗ ਰਿਹਾ ਤਾਂ ਯੂ ਕੈਨ ਆਸਕ ਮੀ ਇਨ ਦਾ ਕਮੈਂਟ ਬਾਕਸ। ਬਟ ਫਰੈਂਡਸ, ਇਹਦੇ ਵਿੱਚ ਤੁਹਾਨੂੰ ਬੜੀ ਈਜ਼ੀਲੀ ਜਿਹੜੀਆਂ ਨੇ ਤੁਹਾਨੂੰ ਇਹ ਵਾਲੀ ਜੋਬ ਮਿਲ ਸਕਦੀ ਅਗਰ ਤੁਸੀਂ ਟਾਈਪਿੰਗ ਟੈਸਟ ਕਲੀਅਰ ਕਰ ਲਓ। ਔਰ ਟਾਈਪਿੰਗ ਦੀ ਜਿਹੜੀ ਪ੍ਰੈਕਟਿਸ ਆ ਉਹ ਤੁਹਾਨੂੰ ਬੈਸਟ ਜਿਸ ਤਰੀਕੇ ਦਾ PSSB ਬੋਰਡ ਜਿਹੜਾ ਵਾ ਲੈਂਦਾ ਹੈ ਐਗਜ਼ਾਮ ਜਿਹੜਾ ਟਾਈਪਿੰਗ ਦਾ, ਉਸੇ ਤਰੀਕੇ ਦੇ ਨਾਲ 100% ਉਸੇ ਤਰੀਕੇ ਦੇ ਨਾਲ ਹੀ ਉਹ ਸੋਫਟਵੇਅਰ ਜਿਹੜਾ ਹੈ ਉਹ ਕੰਮ ਕਰਦਾ ਹੈ ਔਰ ਤੁਹਾਨੂੰ ਸਿਖਾਉਂਦਾ ਹੈ ਵਿਦਿਨ 15 ਡੇਜ਼ ਆਲ ਅਬਾਊਟ ਪੰਜਾਬੀ ਟਾਈਪਿੰਗ ਐਂਡ ਇੰਗਲਿਸ਼ ਟਾਈਪਿੰਗ। ਅਗਰ ਕੁਝ ਤੁਹਾਨੂੰ ਰਹਿ ਗਿਆ ਹੋਵੇ, ਨਾ ਪਤਾ ਲੱਗੇ, ਫॉर दैट ਯੂ ਕੈਨ ਆਸਕ ਮੀ ਇਨ ਦਾ ਕਮੈਂਟ ਬਾਕਸ। ਦਿਸ ਵਾਸ ਆਲ ਅਬਾਊਟ ਟੂਡੇਜ਼ ਵੀਡੀਓ। ਹੋਪ ਯੂ ਹੈਵ ਲਾਈਕ ਦਿਸ ਵੀਡੀਓ। ਹੋਰ ਬਹੁਤ ਸਾਰੀਆਂ ਬੈਕ ਟੂ ਬੈਕ ਵੈਕੈਂਸੀਜ਼ ਆ ਰਹੀਆਂ। ਫॉर दैट stay tuned on your favorite YouTube channel on Money Job. Till then, take care and all the very best.